ਤੁਹਾਨੂੰ ਦੱਸ ਦਿੰਦੇ ਹਾਂ कि तस्वीरां संगरूर तो तुहाडे नाल साझीਆਂ कर रहे हैं। एक पासे पंजाब पुलिस खड़ी हुई आ, पंजाब पुलिस के उच्च अधिकारी खड़े हुए ने, तो दूसरे पासे पंजाब के आम लोग खड़े हुए ने। सो ये कदरां कीमतां लैके असीं इस धरने च आए हैं। सानूं तुसीं रोक दोगे, तुहाडीआं रोका टोका। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾ ਟੋਕਾ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ
ਮੈਂ ਕਹਿੰਦਾ ਉਹਨੂੰ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਐਡੇ ਤਸੱਦਦ ਹੋ ਰਿਹਾ ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਕੋਈ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ
ਰੋਕਿਆ ਗਿਆ ਸੀ ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ।
ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ
ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿੰਦਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗਈਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ
ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ। ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ
ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ, ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾ ਟੋਕਾ ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗਈਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ।
ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ।
ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ। ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ। ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ
ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ, ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ,
ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿੰਦਾ ਉਹਨੂੰ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਹੈ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ
ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ, ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ,
ਸਾਡੇ ਵਾਸਤੇ ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ।
ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ,
ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ? ਸਾਨੂੰ ਦੱਸੋ। ਸਰਪੰਚ ਸਾਹਿਬ, ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ, ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ। ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ।
ਠੀਕ ਹੈ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਕੋਈ ਨਾ, ਮੈਂ ਵਿੱਚ ਹੀ ਆ। ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ,
ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਬਹੁਤ ਸ਼ੁਕਰੀਆ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਪਾਲ ਨੂੰ ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ, ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੁੰਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ, ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼
ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿੰਦਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ
ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ
ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ, ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ।
ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿੰਦਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ।
ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ, ਠੀਕ ਆ। ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ, ਠੀਕ ਆ। ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ, ਠੀਕ ਆ। ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ, ਠੀਕ ਆ। ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ, ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ, ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ, ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ, ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ ਬਾਗੀ ਲੋਕ ਹੁੰਦੇ ਆ ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ, ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ।
ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ, ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ,
ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਬਹੁਤ ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੁੰਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾ ਟੋਕਾ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ, ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼
ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ
ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਕੋਈ ਨਾ, ਮੈਂ ਵਿੱਚ ਹੀ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ,
ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ, ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ।
ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ।
ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ। ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦੇ। ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਹੈ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ। ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ,
ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਕੋਈ ਨਾ, ਮੈਂ ਵਿੱਚ ਹੀ ਆ। ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ,
ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਬਹੁਤ ਸ਼ੁਕਰੀਆ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਪਾਲ ਨੂੰ ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੁੰਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ ਨਹੀਂ ਕੋਈ ਨਹੀਂ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ, ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼
ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿੰਦਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ
ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ,
ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ, ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਤਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ।
ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਤੇ ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ।
ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ, ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ, ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ।
ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ,
ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਬਹੁਤ ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਪਾਲ ਨੂੰ ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ, ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ
ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ। ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਤੇ ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ
ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਹੀਂ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ
ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ, ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾਂ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਤਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ।
ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਹਾਂ, ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ।
ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਤੇ ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ।
ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ ਭਾਨੇ ਸਿੱਧੂ ਨੂੰ, ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ, ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ,
ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਬਹੁਤ ਸ਼ੁਕਰੀਆ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ, ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਕੋਈ ਨਾ, ਮੈਂ ਵਿੱਚ ਹੀ ਹਾਂ, ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾ ਟੋਕਾ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼
ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਤੇ ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ
ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਕੋਈ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ
ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ, ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ।
ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ ਨਹੀਂ ਕੋਈ ਨਹੀਂ, ਮੈਂ ਵਿੱਚ ਹੀ ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗਈਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ।
ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ? ਸਾਨੂੰ ਦੱਸੋ। ਸਰਪੰਚ ਸਾਹਿਬ, ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਤੇ ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ? ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ। ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ।
ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਣਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਪਾਲ ਨੂੰ ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ। ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ, ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ,
ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਬਹੁਤ ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਪਾਲ ਨੂੰ ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ, ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ। ਭਾਨਾ ਸਿੰਘ ਸਿੱਧੂ ਨੂੰ ਲੈ ਕੇ ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਹਾਂ, ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਇਹ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ, ਤੁਹਾਡੀਆਂ ਰੋਕਾਂ ਟੋਕਾਂ। ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ, ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼,
ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ। ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦੇ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ
ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ, ਰੋਡ ਤੇ ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਕੋਈ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ,
ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ, ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਇਹ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਇਹ ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ।
ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਣ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾ ਟੋਕਾ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ। ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ। ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿੰਦਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਨੂੰ ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗਈਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ। ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ।
ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ। ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ। ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ। ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਂਦਾ। ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ, ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ, ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ, ਭਾਨੇ ਸਿੱਧੂ ਨੂੰ ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾ ਟੋਕਾ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦੇ ਨਹੀਂ ਕੋਈ ਨਾ, ਮੈਂ ਵਿੱਚ ਹੀ ਹਾਂ। ਕਰੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ ਪਹਿਲਾਂ ਤਾਂ ਇਹ ਦੱਸੋ।
ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨਾ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ। ਐਂ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ। ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ। ਹੋਰ ਕੋਈ ਕੁਐਸਚਨ? ਸੋ ਇਹ ਤਸਵੀਰਾਂ ਗੀਆਂ, ਇਹ ਤਸਵੀਰਾਂ ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਆ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ, ਸੰਵਿਧਾਨ ਕਿੱਥੇ ਰਹਿ ਗਿਆ? ਸੰਵਿਧਾਨ ਸਾਡੇ ਹੱਕ ਕਿੱਥੇ ਮਿਲ ਰਹੇ ਆ ਸਾਨੂੰ ਦੱਸੋ? ਸਰਪੰਚ ਸਾਹਿਬ ਤੁਹਾਡੇ ਤੇ ਵੀ ਪਰਚੇ ਹੋਏ, ਤੁਸੀਂ ਬੋਲਦੇ ਨਜ਼ਰ ਆਏ, ਪਰ ਜੋ ਅੱਜ ਦਾ ਇਕੱਠ ਆ, ਅੱਜ ਦੇ ਇਕੱਠ ਦੇ ਨਾਲ ਲੱਗਦਾ ਵੀ ਇਹ ਪਰਚੇ ਜਾਂ ਜੇਲ੍ਹਾਂ ਜਿਹੜੀਆਂ ਕਿ ਇਹਨਾਂ ਦੇ ਵਿੱਚੋਂ ਨੌਜਵਾਨਾਂ ਨੂੰ ਛੱਡਿਆ ਜਾਊਗਾ? ਸੋ ਨਾ ਇਹ ਨਾ ਤਸੱਦਦ ਕਰ ਰਿਹਾ ਨੌਜਵਾਨੀ ਤੇ, ਗਲਤ ਤਸੱਦਦ ਕਰ ਰਹੇ। ਮੇਰੇ ਤੇ 12 ਪਰਚੇ ਕਰਤੇ, 3 ਪਰਚਿਆਂ 'ਚ ਮੈਂ ਬਰੀ ਹੋ ਗਿਆ। ਕਦੋਂ ਦੇ ਪਰਚੇ ਕੀਤੇ ਨੇ? ਜਦੋਂ ਮੈਂ ਵਿਦੇਸ਼ ਤੋਂ ਇੱਥੇ ਆ ਕੇ ਸਰਪੰਚ ਬਣ ਗਿਆ ਜਿੱਦਾਂ ਦਾ।
ਠੀਕ ਆ, ਇਹ ਪਰਚੇ ਚੱਲੂਗਾ। ਅੱਜ ਤੁਹਾਡੇ ਮੂਹਰੇ ਕਹਿਣਾ ਡਾਂਕੇ ਦੀ ਚੋਟ ਤੇ ਜੇ ਕਿਸੇ ਪਰਚੇ 'ਚ ਸਜ਼ਾ ਹੋ ਗਈ ਤਾਂ ਲੋਕਾਂ ਨੂੰ ਮੂੰਹ ਨਹੀਂ ਦਿਖਾਉਣਾ। ਐਡੇ ਐਡੇ ਸਾਡੇ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਜਿਹਦੇ ਸਾਡੇ ਕੋਲ ਸਬੂਤ ਆ, ਸਾਡੀ ਕੋਈ ਸੰਸਥਾ ਸਾਡੀ ਸੁਣਨ ਨੂੰ ਤਿਆਰ ਨਹੀਂ। ਮੈਂ ਉਹੀ ਤਾਂ ਕਹਿਣਾ, ਜਦੋਂ ਇੱਕ ਸਰਪੰਚ ਨਾਲ ਇੱਕ ਇਲੈਕਟਡ ਖਹਿਰੇ ਨਾਲ ਇਹੋ ਜਿਹਾ ਕੁਝ ਹੋ ਜਾਊਗਾ ਤੇ ਆਮ ਬੰਦਿਆਂ ਦਾ ਕੀ ਹੋਊਗਾ? ਇਹਨਾਂ ਦੀ ਕਿਸੇ ਨੇ ਆਵਾਜ਼ ਨਹੀਂ ਸੁਣਨੀ। ਅੱਜ ਸਰਕਾਰ ਕਿਸ ਆਧਾਰ ਤੇ ਤੁਹਾਨੂੰ ਇਨਸਾਫ ਦਿੰਦੀ ਆ ਕਿ ਤੁਸੀਂ ਕਿੱਡਾ ਵੱਡਾ ਧਰਨਾ ਲਾ ਸਕਦੇ ਹੋ? ਕੀ ਇੰਸਟੀਚਿਊਟ, ਕੀ ਇਹ ਜਿਹੜਾ ਸੰਵਿਧਾਨ ਆ ਇਹ ਕਹਿੰਦਾ ਵੀ ਤੁਸੀਂ ਧਰਨਾ ਲਾ ਕੇ ਆਪਦੇ ਹੱਕ ਮੰਗੋ? ਧਰਨੇ ਤੋਂ ਬਿਨਾਂ ਸਾਡੀ ਕੋਈ ਸੁਣਵਾਈ ਨਹੀਂ। ਗਰੀਬ ਬੰਦਾ ਤਾਂ ਜਾਂਦਾ 1000 ਰੁਪਇਆ ਪਹਿਲਾਂ ਰਿਪੋਰਟ ਦਾ, 3000 ਰੁਪਇਆ ਗੇੜੇ ਲਾਏ ਦਾ ਕਰੇ। ਸੋ ਆਹ ਚੀਜ਼ਾਂ ਨੇ। ਸੋ ਇਹ ਜਿਹੜਾ ਜ਼ੁਲਮ ਹੋਇਆ ਕਿਤੇ ਨਾ ਬੜਾ ਨਿਰਾਸ਼ ਆ। ਮੇਰੇ ਤੇ ਮੇਰੀ ਮਾਤਾ ਜਿਹੜੀ ਸਸਪੈਂਡ ਕਰ ਦਿੱਤੀ ਗਈ ਨਾ, ਮੈਂ ਗੂੰਗੇ ਬੋਲੇ ਕਾਨੂੰਨ ਖਿਲਾਫ ਅਪੀਲ ਕਰਨ ਵੀ ਨਹੀਂ ਗਿਆ ਵੀ ਯਾਰ ਮੈਂ ਕਿਹੜਾ ਵੀ ਸਰਪੰਚੀ ਤੇ ਰੋਟੀ ਖਾਂਦਾ ਸੀ। ਠੀਕ ਆ, ਮੇਰੇ ਪਰਚੇ ਕਰਤੇ, ਸਾਰੀਆਂ ਪੇਮੈਂਟਾਂ ਰੋਕਤੀਆਂ। ਠੀਕ ਆ, ਸੋ ਇਹ ਹਾਲ ਹੋ ਰਿਹਾ ਨੌਜਵਾਨੀ ਨਾਲ। ਠੀਕ ਆ, ਧੰਨਵਾਦ। ਤਾਂ ਸੁਖਵਿੰਦਰ ਸਿੰਘ ਕਲਕੱਤਾ ਜਿਹੜੇ ਕਿ ਸੈਣੇ ਦੇ ਸਰਪੰਚ ਸੀ, ਉਹਨਾਂ ਦੇ ਨਾਲ ਚਰਚਾ ਕਰੀ ਆ। ਤੁਸੀਂ ਜੁੜੇ ਰਹਿਣਾ ਇੰਡਸਟਰੀ ਦੇ ਨਾਲ, ਹੋਰ ਤਸਵੀਰਾਂ ਸਾਂਝੀਆਂ ਕਰਾਂਗੇ। ਰਿਹਾ ਕਰੋ ਭਾਨੇ ਸਿੱਧੂ ਨੂੰ, ਰਿਹਾ ਕਰੋ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਨਾਲ ਤੁਸੀਂ ਜੁੜੇ ਹੋ ਤਾਂ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਆ। ਪਹਿਲਾਂ ਤਾਂ ਇਹ ਤਸਵੀਰ ਦੇਖੋ ਕਿ ਇਨਸਾਨੀਅਤ ਜਿਉਂਦੀ ਆ। ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ। ਤੁਹਾਡੇ ਨਾਲ ਇੱਕ ਇਨਸਾਨੀਅਤ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਸੀ, ਪਰ ਹੁਣ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਆ। ਇਸ ਤਸਵੀਰ ਦੇ ਵਿੱਚ ਨੌਜਵਾਨੀ ਨਜ਼ਰ ਆ ਰਹੀ ਆ ਜਿਨ੍ਹਾਂ ਨੂੰ ਰੋਕਿਆ ਗਿਆ ਸੀ। ਉਹ ਸੰਗਰੂਰ ਤੱਕ ਪਹੁੰਚ ਚੁੱਕੇ ਨੇ। ਤੋਂ 4 ਕਦਮਾਂ ਦੀ ਦੂਰੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਹੈ। ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕਰਨ ਦੀ ਗੱਲ ਕੀਤੀ ਗਈ ਸੀ ਭਾਨਾ ਸਿੰਘ ਸਿੱਧੂ ਨੂੰ ਲੈ ਕੇ, ਜਿਹੜਾ ਕਿ ਕੋਟਦੂਨੇ ਦੇ ਵਿੱਚ ਇਕੱਠ ਹੋਇਆ। ਉਸ ਤੋਂ ਬਾਅਦ 1 ਤਰੀਕ ਜਾਣੀ ਕਿ 1 ਫਰਵਰੀ ਨੂੰ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ ਸੀ, ਤਾਂ ਅੱਜ 3 ਤਰੀਕ ਨੂੰ ਜਿਹੜਾ ਕਿ ਦੇਖਦੇ ਹੋਏ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਨੂੰ ਵੱਖ-ਵੱਖ ਬੁਲਾਰੇ ਸੰਬੋਧਨ ਕਰ ਰਹੇ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਸਪੀਚਾਂ ਦਿੱਤੀਆਂ ਜਾ ਰਹੀਆਂ ਨੇ। ਵੱਖ-ਵੱਖ ਬੁਲਾਰਿਆਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ। ਜੋ ਅੱਜ ਹੋਇਆ ਉਹ ਬੜਾ ਸ਼ਰਮਨਾਕ ਹੋਇਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰ ਇਹ ਹੋਇਆ ਹੋਊ ਕਿ ਕਿਸੇ ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਗਿਆ ਹੋਵੇ, ਪੱਤਰਕਾਰਾਂ ਨੂੰ ਡਿਟੇਨ ਕੀਤਾ ਗਿਆ ਹੋਵੇ, ਪੁਲਿਸ ਥਾਣਿਆਂ ਕਚਹਿਰੀਆਂ ਦੇ ਜਿਹੜੇ ਕਿ ਚੱਕਰ ਖਾਣੇ ਪਏ ਹੋਣ। ਤੁਹਾਨੂੰ ਦੱਸ ਦਿੰਦੇ ਆ ਕਿ ਤਸਵੀਰਾਂ ਸੰਗਰੂਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਪੰਜਾਬ ਪੁਲਿਸ ਖੜੀ ਹੋਈ ਆ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਖੜੇ ਹੋਏ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਆਮ ਲੋਕ ਖੜੇ ਹੋਏ ਨੇ। ਪੰਜਾਬ ਸਰਕਾਰ ਦੀ ਇਹ ਰਤਨ ਨੂੰ ਵੀ ਆ ਜਾਂਦਾ। ਨਹੀਂ ਕੋਈ ਨਾ, ਮੈਂ ਵਿੱਚ ਹੀ ਕਰੋ। ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਅੱਜ ਤਸ਼ੱਦਦ ਕੀਤਾ ਗਿਆ ਨੌਜਵਾਨਾਂ ਦੇ ਉੱਪਰ, ਪੱਤਰਕਾਰਾਂ ਦੇ ਉੱਪਰ, ਉਸ ਨੂੰ ਦੇਖਦੇ ਹੋਏ ਸਾਡੇ ਨਾਲ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਮੌਜੂਦ ਨੇ। ਅਸੀਂ ਗੱਲਬਾਤ ਕਰਦੇ ਹਾਂ। ਬਈ ਭੱਜ ਕੇ ਕਿਵੇਂ ਆਏ, ਪਹਿਲਾਂ ਤਾਂ ਇਹ ਦੱਸੋ। ਮੈਂ ਦੱਸਾਂ ਵੀਰੇ, ਅੱਜ ਇੱਕ ਕਹਿੰਦੇ ਨੈਸ਼ਨਲ ਇੰਟੀਗ੍ਰੇਸ਼ਨ ਸਦਭਾਵਨਾ ਦਾ ਜਿਹੜਾ ਮੈਨੂੰ ਅੱਜ ਪ੍ਰਤੱਖ ਰੂਪ ਦੇਖਣ ਨੂੰ ਮਿਲਿਆ। ਅੱਜ ਇਹ ਰੂਪ ਦੇਖਣ ਨੂੰ ਮਿਲਿਆ ਜਿਹੜੇ ਸੰਘਰਸ਼ੀ ਲੋਕ, ਬਾਗੀ ਲੋਕ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੋਊ। ਕਿਉਂਕਿ ਮੈਨੂੰ 5:30-6 ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੂੰ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ। ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ। ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ। ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰ ਆਇਆ, ਉੱਥੇ ਆ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ।
ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਆ। ਅਸੀਂ ਕੀ ਅੱਜ ਲੈ ਕੇ ਆਏ ਆ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਤੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ। 84 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ, ਫਿਰ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਦਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤ ਆਪਾਂ ਪਲਟ ਨਹੀਂ ਦਿੰਦੇ। ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ। ਸੋ ਜਦੋਂ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਚੱਲਣੀਆਂ ਪੈਣਗੀਆਂ। ਮੈਂ ਇੱਥੇ ਕਿਉਂ ਆ ਗਿਆ? ਮੈਂ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾਮਾਂ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਸ ਦੇ ਸਾਡਾ ਰੋਹ ਨਿਕਲ ਕੇ ਜਵਾਨੀ ਆਇਆ ਸਾਹਮਣੇ। ਹੋਰ ਕੁਐਸਚਨ? ਸੋ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਜਿੰਦਰ ਸਿੰਘ ਸੈਣਾ ਜਿਹੜੇ ਕਿ ਸਰਪੰਚ ਨੇ, ਇਹਨਾਂ ਦੇ ਨਾਲ ਹੋਰ ਥੋੜੀ ਜਿਹੀ ਗੱਲ, ਇਹ ਤਸ਼ੱਦਦ ਜਿਹੜਾ ਕਿੰਨਾ ਟਾਈਮ ਚੱਲਦਾ ਰਹੂਗਾ, ਜਿਹੜਾ ਜੇਕਰ ਗੱਲ ਕੀਤੀ ਜਾਵੇ ਪੂਰੇ ਓਵਰਆਲ ਪੰਜਾਬ ਦੀ ਜਾਂ ਓਵਰਆਲ ਜਵਾਨੀ ਦੀ? ਤਸੱਦਦ ਸਦੀਆਂ ਤੋਂ ਸਿੱਖ ਕੌਮ ਤੇ ਚੱਲਦਾ ਆਇਆ, ਪੰਜਾਬੀਆਂ ਤੇ ਚੱਲਦਾ ਆਇਆ, ਪਰ ਅਸੀਂ ਇਹ ਧਾੜਵੀਆਂ ਦੇ ਮੂੰਹ ਮੋੜੇ ਨੇ। ਇਹ ਅਫਗਾਨਿਸਤਾਨ ਤੋਂ ਇੱਥੋਂ ਆਉਂਦੇ ਆ ਯਾਰ, ਪੰਜਾਬ ਪਾਰ ਕਰਕੇ ਆ ਕੇ ਹਿੰਦੁਸਤਾਨ ਤੇ ਹਮਲਾ ਕਰਦੇ ਨੇ। ਸਾਡੀ ਹਿੱਕ ਖੜਦੀ ਹੈ ਨਾ ਇੱਥੇ, ਪੰਜਾਬੀ ਦੇਸ਼ ਕੌਮ ਲਈ ਸ਼ਹੀਦ ਹੋਏ ਨਾ। ਇਹ ਜਦੋਂ ਤੱਕ ਤਸੱਦਦ ਹੁੰਦਾ ਰਹੂਗਾ, ਪੰਜਾਬ ਉੱਠਦਾ ਰਹੂਗਾ। ਪੰਜਾਬ ਨੇ ਦੇਸ਼ ਕੀ ਸਮੁੱਚੀ ਦੁਨੀਆ 'ਚ ਮੂਹਰੀ ਭੂਮਿਕਾ ਨਿਭਾਈ ਹੈ ਜ਼ੁਲਮ ਦੇ ਖਿਲਾਫ, ਤੇ ਅਸੀਂ ਜ਼ੁਲਮ ਬਰਦਾਸ਼ਤ ਕਰ ਲਈਏ, ਇਹ ਕਿਵੇਂ ਹੋ ਸਕਦਾ? ਸੋ ਇਹਨਾਂ ਦਾ ਬਾਰ-ਬਾਰ ਇਹ ਗੱਲ ਮੈਂ ਕਹੀ ਆ ਵੀ ਇੰਡੀਆ ਇਜ਼ ਦਾ ਲਾਰਜੈਸਟ ਡੈਮੋਕ੍ਰੇਸੀ ਆਫ ਦਾ ਵਰਲਡ। ਕਾਨੂੰਨ ਵੀ ਐਡਾ ਸੰਵਿਧਾਨ ਕਿੱਥੇ ਰਹਿ ਗਿਆ